गल है इस मुहब्बत विच, कुछ तां गल है इस मुहब्बत विच, वरना एवें कोई एक लाश लई ताजमहल नहीं बनाउंदा, ताजमहल नहीं बनाउंदा। कांची टीवी नाल जुड़ बैठे साढ़े जिन्हें भी दर्शक हैं यूके यूरोपियां दुनिया के किसी भी कोने दे विच अज इंतजार कर रहे सन अपने विचार प्रोग्राम के, अज इंतजार दियां हो गई घड़ियां खत्म, तो लैके आए हैं हर हफ्ते की तरह एक बार फिर एक नवा विशा। सो उस तो पहले मेरे वालों जाने के रूप समराए और मेरे वीर बलबीर कैंत जी और ऑफकोर्स स्टूडियो के साडे वीर विजय मोमी जी और कांची टीवी की मैनेजमेंट साढ़े सारे वालों देखने वाले साढ़े जिन्ने भी दर्शक हैं सारों ही जय गुरदेव, धन गुरदेव, जय भीम, जय भारत, जय वाल्मीकि, सलाम, नमस्ते, आदाब और सत श्री अकाल जी। सो एक बार फिर आज कांची टीवी के बेड़े दे विच लेके आए हाँ अपना प्रोग्राम, अपने विचार, और आज जो साडा विशा है वो है ताजमहल। तो अज आप गल करांगे ताजमहल ते अपने विचार तुहाडे विचारां दे नाल सांझ पाउने आ। तो अज दा जो साडा विशा है वो है ताजमहल। मैं मोहम्मद बोल रहा जी। हां जी मोहम्मद जी, ताजमहल दा टॉपिक सुन के मैं एक मैनू शेर याद आ गया, वो सुना देना जी। एक शहनशाह ने दौलत का सहारा लेकर हम गरीबों की मोहब्बत का उड़ाया है मजाक। क्या बात है, फिर पढ़ांगे समझ। पढ़ लो जी, पढ़ना थे। एक शहनशाह ने दौलत का सहारा लेकर जी हम गरीबों की मोहब्बत का उड़ाया है मजाक। क्या बात है, क्या बात है जाद जी। ओके, थैंक यू सर जी, थैंक यू जी। ये सन साढ़े मोहम्मद आजाद जी, डॉक्टर मोहम्मद आजाद जी जी, बहुत वधिया शेर गा के गए। बिल्कुल, गल एक वजह सही भी हैगी, सही भी है, सही गल है। वो शेर बनया एवें तो नहीं बनया, बिल्कुल बिल्कुल किसी सच्चाई करके ही बनया होया है। क्यों हाँ जी, तो देखो जिस तरह आप जानते हाँ कि अपने दुनिया के जिदा पहले कहते होंगे कि सैवन वंडरस ऑफ द वर्ल्ड, ऑफ द वर्ल्ड, और उस सैवन वंडर के बच्चों एक साडा अपने भारत का ताजमहल है। और उस ताजमहल से देखो देखने वर्ल्ड के जाने के दुनिया जाती है, बिल्कुल बिल्कुल, कि इंडिया जाके ताजमहल देख के आना है। बिल्कुल, खोल लो फिर। हेलो जी, जग दे कौन तक बोल रहे जी। हाँ जी, कैंत साहब, मैं पहला बंगड़ इतों ही बोल रहा थोड़े नेड़े ही। परमात्मा थानू राजी रखे और दो हफ्ते छुट्टी की, वेरी गुड, छुट्टी भी करनी चाहिए। अज बात आप ताजमहल ते करनी जाने आ, जेड़ा कि ताजमहल थानू पता कि दुनिया का सेवंथ वंडर ऑफ द वर्ल्ड होता है जी। इनू बनाउण नू 20 साल लगे सी रूप सम्राट जी, 1632 तो लैके 1652 इतिहास दसदा आ। वाह जी वाह। तो मैं कुछ लेना थोड़े नाल सांझियां करूंगा जी, क्योंकि बात अज ताजमहल दी करनी आ जी जी, कि दुनिया दा सतवां अजूबा जी इह ताजमहल खवाए भारत दे गौरव नू संसार दियां बुलंदियां दे पहुंचाए। वाह जी वाह। इह भारत लई इक गौरव बन गया, इक शान बन गया, थानू पता है। बिल्कुल जी, क्योंकि सातवां अजूबा इनू कहिंदे आ। वाह जी वाह। सो दुनिया दा सातवां अजूबा इह ताजमहल खवाए भारत दी शान नू संसार दियां बुलंदियां ते पहुंचाए। क्या बात। संगमरमर दे अखरां च उच्चियां कंधां ते गया करवाया। इह ख्याल नाल सुनना, मैं जा के खुद देखिया, मैं कई बारी ताजमहल जा चुका हां। वाह जी वाह, बहुत सोहणा लगदा। पहलां पहले आपां तो कुछ नहीं लैंदे सी, हुण जिहड़े बाहरों NRI जांदे हैं ना उन्होंने पैसे दे के अंदर जा, उन्होंने टिकट दिता जाता, उन्होंने जा के जेब झाड़ लेंदे हैं बाकी लोगों ना, थोड़ा महंगा है मेरे दोस्तों। चलो कोई बात नहीं, जिदा इंडिया करते असं उस गल नूं मानते हैं, पर मैनू बहुत अच्छा लगा। तो संगमरमर दे अखरां च मैं खुद पढ़िया यह करके फिर लैंदा तां लिखियां, ये ख्याल नाल सुनना कि संगमरमर दे अखरां च उच्चियां कंधां ते गया कराया। की कराया? कि सुंदर महल शाहजहान बादशाह अपनी प्यारी बीवी
ममताज की जात थी बनवाया जी, इदा ही लिखा आया। पर मेरे मन ने कहा नहीं नहीं ये झूठ बात है, थोड़ा ख्याल ना। पर शायर आके मखमर दे अखर झूठ बोल दे, ये सच की असल परतां की असलियत नहीं खोलते कि ताज तो 20,000 करेंदिया की मेहनत मशक्कत ही है कारगुजारी। ये ताज तो 20,000 करेंदिया की मेहनत मशक्कत की है कारगुजारी, जिन्हें 20 साल सख्त मेहनत करके इस ताज की कीती तैयारी, ये सच है मेरे दोस्तों। बहुत ही वाह, दिन रात हड्डियां भन जो अपने किते सी निपुन, याद रखना सुनिया के उन्होंने जेड़े है ना उन्हें कहते हाथ भी कटते थे, ये मैं सुनिया पर मैं लिखिया नहीं ये बच्चे सोते मैं बात कर रहा, मैं ये सुनिया भी कारीगर के हाथ भी कई कटते ही, पर पता नहीं सच होगा झूठ मैं नहीं पता। अखे जिन्हें 20 साल सख्त मेहनत करके ताज की कीती तैयारी, दिन रात हड्डियां भन जो अपने किते सी निपुन, उन्हें अपनी महारत दिखाई, ते सदियां पर जीवित रहने वाली ये निवेकली बिल्डिंग, निवेकली बिल्डिंग सी बनाई। बेशक बादशाह ने रूप जी हाँ जी कैन साहब, बेशक बादशाह ने टैक्सा राही उगराया तन, इस इमारत उसारी ते सी लाया, पर ये खजाना तो लोगों की मेहनत कमाई तो लोगों से ही गया सी लाया, क्योंकि लोगों ने ही सी माया, याद रखना यह गल। पर इतिहासिक निशानी सदियां पुरानी बनी रहेगी भारत की गौरव निशानी, क्या बात है, एक जोड़े की याद शुकरानी, ये परस्पर प्रेम कहानी प्यारे अमर रहेगी जुगा जुगंतर, एक किरदानी एक किरदानी। सो दुनिया का सतमा अजूबा मेरे दोस्तों ये ताज महल खवाए, ते भारत की शान नू भारत की शोहरत नू संसार दिया बुलंदियां ते पहुंचाए, ये है जी ताज महल, ये है जी ताज महल। क्या बात है, क्या बात है सर, आप जी का बहुत धन्यवाद, जय गुरुदेव, धन्यवाद जी, वाह जी वाह, साडे बहुत ही सूझवान प्यारे लाल मंगर जी जो कि साढ़े कांची टीवी के प्रजेंटर भी ने, धन्यवाद करते हैं इन्हों दिल दी गहराइया तो कि जिहड़ी एक स्टोरी के रूप के विच बिल्कुल बिल्कुल सही अज दस के गए ने ताजमहल के बारे, क्या बात है, कल भी सही है जो गल सही ने उन्होंने जी, बिल्कुल सही ने, बहुत कुछ होया उसके वास्ते जी। हेलो जी, जय गुरुदेव, कौन तो कितने बोल रहे जी? हाँ जी, मैं जी बलबीर जी थानू तो अपने सुनाए साहब जी रूप जी रूप जी रूप जी रूप जी, मैं यार बाहर गर्मी च बैठा सी, अंदर आया ते तां थोड़ा जिहा इदां हो गया कोई गल नहीं सर जी, कोई गल गर्मी जिहा ही लगी बहुत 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 प्यार भरे सत श्री अकाल। तुसीं अज ताज महल आख्या आ, हाँ जी ताज महल देखो शाहजहां ने अपने प्यार मुहब्बत दी निशानी सीगी, बिलकुल जी, उन्होंने देखो वह अमीर आदमी से बादशाह से इस करके इन्ना पैसा ला के वह निशानी छड़ गया, तो असं देख के आए हैं तो उत्थे बड़ा वो लाइफ जो पढ़ी सी शाहजहां जी, तो उत्थे एक अंदरले पास अंदरले पासे बड़ा पौन होंदा सी पानी दा, तो उत्थे नहावे होंदे सी दोनों ही, ये बड़ा कुछ जानी बड़ी लंबी जिंदगी आ। ते पर आज जड़ा बंदा जड़ी असली असली गल आ ना अपने रूप जी, वो ये अमीर बंदा सीगा, एक अमीर बंदा सी अपने मोहब्बत की एक निशानी छड़ गया, वो चीज आम आदमी लई आम आदमी वास्ते की करना चाहिए, ओनू ये करना चाहिए जो इंसान नू करना चाहिए, वो ये आप पढ़ पढ़ आलम फाजल बनया कदे अपने आप नू पढ़िया नहीं, पढ़ पढ़ आलम फाजल बनया कदे अपने आप नू पढ़िया नहीं, वो जा मंदिर मसीती वरदा कदे अपने अंदर बढ़िया नहीं, वाह जी वाह, बनना तो अपने अंदर झाती मारनी पई यारो, मैं क्यों नफरत करता किसी नू, क्यों मुहब्बत नहीं करता किसी नू, बे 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 वजह किसी दी बे बेपती क्यों करनी है, इस गल इस गल पिछे जाना चाहिए अपने रूप जी, ताही जो जफर सी ना उन्हें ताही इदा लिखा सका, फिर वो तो बाद औरंगजेब तो गाह बहादुर शाह का लड़का, पे जफर आदमी उसको ना जानिएगा, जफर आदमी उसको ना जानिएगा, खाओ कितना ही साहिब फमो जका,
ओए जिसको ऐश में यादें खुदा ना रही, जिसे तैश में खौफे खुदा ना रहा, यारो जिसे तैश में खौफे खुदा ना रहा। क्या बात है, वो कदा इंसान है जेदे अंदर जड़ी खुदा तो टुटा होया, जड़ी अपनी जेडे इंसान ने उन्हें मुहब्बत करने की बजाय वो पैसे नू मुहब्बत करदा, जिन्हू मुहब्बत करना सी उन्हें तो करदा ही नहीं है। बिल्कुल जी, हाँ बिल्कुल, इसे इसे करके अपने डॉक्टर इकबाल साहब भी लिख देने, इसे करके लिख देने पे हुसन शर्मा होया को भूल गया। ये क्यों हो रहा इदा रूप जी? डॉक्टर साहब कहते हैं कि क्यों हो रहा पे इंसान इंसान नु मोहब्बत क्यों नहीं करता? कहता हुसन शर्मा होया को भूल गया, इश्क इश्क रस में वफा को भूल गया, अल्लाह अल्लाह रे खुद फरामोशी, सारा आलम खुदा को भूल गया। आ गल हो जी, असि रब नु भूल गए हैं, बाकी सब कुछ चेते आ, किसी ने पंज पौंड देने आ मेरे, मैं केदे देने, सब कुछ चेते आ। जे या जेकर जे जे चेता नहीं तो सिर्फ खुदा का नहीं, परमात्मा का नहीं, जिन्हें सानू इंसान बना के भेजिया। क्या बात है, वाह जी वाह। तां अगे जाके लिखते हैं डॉक्टर साहब, कहना मकसद जिंदगी ना खो, मकसद जिंदगी ना खो। बंदे इंसान नू कहंदे ने डॉक्टर साहब, डॉक्टर मोहम्मद इकबाल साहब जी जी, कहंदा मकसद जिंदगी ना खो, यूं ही उम्र गुजार कर, ओए अकल को होश से जगा, होश को होशियार कर। क्या बात है, जिवें गुरु नानक पातशाह कहंदे ने पे पढ़ पढ़ अपने अकल दे नाल काम कर, अकली पढ़ के बुझिए, अकली की चिदान अकली साहब साहबी से भी अकली पाइए मान, अकल तो काम लै, तैनू परमात्मा ने इंसान बनाया, तैनू इंसान बनाया तो इंसान ना मुहब्बत कर, और ना ओदे नाल ओदे नाल ओदे नाल वैर नफरत ना कर। पर इस नफरत ने दुनिया का मनुखता का समाज का सत्यानाश करके रख दिता रूप जी, ये किनू नहीं पता, अपनी अखां दे सामने हो रहा जी, देख ही रहे आपां, नफरत की कर रहे, प्रमाण दी लोड़ नहीं हुंदी, बिल्कुल हो रहा। मैं वड्डा आ, फलाने छोटे ने, असी अमीर हुंदे आ, ओह गरीब हुंदे, यार हद हो गई, तुसी खाली हत्थी इत्थे चले चले जाना सब छड के, जरा ख्याल नहीं आउंदा यार परमात्मा दा। ते फिर ओह ताइयों ताइयों कहंदे ने, मैं अपने मोहम्मद डॉक्टर इकबाल साहब कह रहे ने कि मकसद जिंदगी ना खो, इहदा मतलब वा कि जिंदगी दा समां बर्बाद ना करो मूर्खा, ओ बेवकूफा, अपना समा ना बर्बाद कर, मकसद जिंदगी ना खो, यूं ही उम्र गुजार कर, अकल को होश से जगा, होश को होशियार कर। इसे करके वो कहंदा बेचारा रूप जी, जिहड़े जिहड़े शायर हुंदे ने ओ आम आदमी दी बांह फड़ के ना पैन खुदा दे कोल लै जांदे ने, परमात्मा दे उत्थे जाके छड्ड दिंदे ने, उहनां दी उहनां दी विचारधारा विच इन्ना दम हुंदा, इन्नी सच्चाई हुंदी आ, इन्नी हकीकत हुंदी आ, जिहदा हिसाब कोई नहीं। वाह जी वाह, सही गल। ए ओह ते अमीर से अपना छड गया निशानी, अमीर सीगा, पर जेकर आम इंसान नू की करना चाहिदा, ओह मैं तुहाडे सामने दो चार शेर पढ़े ने, ते अज इन्नी क हाजरी ला लिओ रूप जी, बहुत बहुत प्यार भरी सति श्री अकाल। सति श्री अकाल जी, बहुत बहुत धन्यवाद सर जी। वाह जी वाह, साढ़े गुरदेव सिंह पोगल जी अपने विचार दे के गए ने, ते दस के गए ने कि जिहड़ा प्यार है जरूर करना चाहिए हर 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 इंसान के अंदर, छुपया होया उन्हों बाहर कढ़ो, और अपना जो इंसान इस धरती से करने वास्ते आया वह तो कर ही नहीं रहा, और ही पासे नूं तुरिया होया है। तो जिस तरह हुण देखो आप गल कर रहे हैं अज ताजमहल की, ਤੁਸੀਂ ਗਏ ਹੋ ਜੀ ਕਦੇ ਉੱਥੇ? ਨਹੀਂ ਜੀ, ਗਏ ਨਹੀਂ ਕਦੇ, ਨਹੀਂ ਕੁਮ ਯਾਨੀ ਕਿ ਫੈਮਿਲੀ ਜਾ ਚੁੱਕੀ, ਮੈਂ ਨਹੀਂ ਗਿਆ ਹਾਲੇ, ਮੌਕਾ ਨਹੀਂ ਮਿਲਿਆ, ਜੇ ਕਿਤੇ ਮੌਕਾ ਮਿਲੇ ਜਾਵਾਂਗੇ। ਗਿਆ ਤਾਂ ਮੈਂ ਵੀ ਨਹੀਂ, ਬਸ ਆਪਾਂ ਤਸਵੀਰਾਂ ਹੀ ਦੇਖ ਲਈਆਂ ਨਾ, ਆਪਾਂ ਦੇਖ ਲਾ ਜੇ ਸਾਡੀ ਦੁਨੀਆਂ ਵਿੱਚ ਇੱਦਾਂ ਹੀ ਆ, ਦੇਖ ਲਾ ਜੇ ਇੰਡੀਆ ਨੂੰ ਕੋਈ ਯਾਦ ਕਰਦਾ ਪਹਿਲਾਂ ਤਾਜ ਮਹਿਲ ਆਉਣਾ ਮੋਰੇ। ਆਹ ਠੀਕ ਨਹੀਂ, ਸਹੀ ਗੱਲ। ਅਸੀਂ ਸਕੂਲੇ ਜਾਂਦੇ ਹੁੰਦੇ, ਸਾਨੂੰ ਉੱਥੇ ਵੀ ਜਾਂਦੇ, ਜਦੋਂ ਸੈਵਨ ਵੰਡਰ ਆਫ ਵਰਲਡ ਦਿਖਾ ਲਿਆ ਨਾ, ਤਾਂ ਜਦੋਂ ਜਾਣੀ ਇੱਦਾਂ ਲੱਗਦਾ ਵੀ ਤੁਸੀਂ ਯਾਦ ਵਿੱਚ ਬੈਠੇ, ਆਪੇ ਤੁਸੀਂ ਸਾਰੇ ਸਾਰੇ ਕੰਟਰੀ ਜਾ ਰਹੇ, ਜਦੋਂ ਤਾਜ ਮਹਿਲ ਦਿਖਾ ਲਿਆ ਤਾਂ ਪਤਾ ਲੱਗਦਾ ਵੀ ਜਾਣੀ ਬੈਠੇ ਹਜ਼ਾਰ ਬੈਠੇ ਤਾਜ ਮਹਿਲ ਦਿਖਾਉਂਦੇ ਸੀ। ਪਤਾ ਇੱਦਾਂ ਹੈਗਾ ਵੀ ਹਜ਼ਾਰ ਫੋਟੋਆਂ ਲੱਗੀਆਂ ਹੁੰਦੀਆਂ ਸੀ ਤਾਜ ਮਹਿਲ ਦੀਆਂ, ਹਜ਼ਾਰ ਫੋਟੋ। ਉਹ ਤਾਂ ਵੀ ਜਾਣੀ ਉਹ ਜਿੱਦਾਂ ਨਾ ਸਕੂਲ ਵੱਲੋਂ ਗਏ ਸੀਗੇ, ਉਹ ਕਹਿ ਉਸ ਉਹ ਜਦੋਂ ਸਿਨਮੇ ਦੇ ਸਿਸਟਮ ਬਣਾਇਆ ਸੀ, ਜਾਣੀ ਕਿ ਇੱਦਾਂ ਲੱਗਦਾ ਜਿੱਦਾਂ ਤੁਸੀਂ ਸੈਵਨ ਵੰਡਰ ਜਾਂਦੇ, ਜਾਣੀ ਕਿ ਹਜ਼ਾਰ ਵਿੱਚ ਹੈ ਬੈਠੇ ਸੀਟਾਂ ਦੀਆਂ, ਇੱਦਾਂ ਲੱਗਦਾ ਹਜ਼ਾਰ ਵਿੱਚ ਬੈਠੇ ਸਾਰਾ ਕੁਝ ਜਾ ਰਹੇ ਸਾਰੇ ਪਾਸੇ। ਪਰ ਬਹੁਤ ਸੋਹਣਾ, ਬਹੁਤ ਠੀਕ ਆ ਉਹ ਜਿਹੜਾ ਭੁਗਤ ਸਾਹਿਬ ਉਹਨੇ ਗੱਲ ਕਹੀ ਆ, ਗੱਲ ਵੀ ਸਹੀ, ਉਹਨਾਂ ਦੀ ਵੀ ਗੱਲ ਸਹੀ ਆ, ਜਾਣੀ ਕਿ ਉਹ ਮਹਾਰਾਜ ਸੀਗੇ, ਚੰਗੇ ਤਕੜੇ ਸੀ, ਜਿੰਮੀ ਪੈਸਿਆਂ ਵਾਲੇ ਸੀਗੇ,
ਮਹਾਰਾਜਾ ਸੀਗਾ ਤਾਂ ਉਹਨਾਂ ਨੂੰ ਫਿਰ ਮੋਹ ਇੱਥੇ ਤਾਂ ਤ੍ਰਿਪੁਰਾ ਮਹਾਰਾਜਾ ਪੈਸਾ ਤਾਂ ਕੋਈ ਛੋੜ ਨਹੀਂ ਹੁੰਦਾ ਪੈਸਾ ਬਹੁਤ ਸੀ ਉਹਨਾਂ ਦੇ ਕੋਲ ਲੱਗਾ ਵੀ ਤਾਂ ਕਾਫੀ ਆ ਯਾਨੀ ਕਿ ਹੁਣ ਭੁਗਣੇ ਸਾਹਿਬ ਨੇ ਕਿਹਾ ਵੀ ਆਪਣੇ ਜਿਹਦੇ ਕਿਹਾ ਸੀ ਆਪਣੇ ਪਹਿਲੇ ਜਿਹੜਾ ਕੋਲਰ ਸੀਗਾ ਵੀ 20,000 ਬੰਦੇ 20 ਸਾਲ ਲੱਗੇ ਤਾਂ ਬਿਲਕੁਲ ਵੀ ਸਹੀ ਆ 20 ਸਾਲ ਲੱਗੇ 20,000 ਬੰਦੇ ਵੀ ਉੱਥੇ ਇਸ ਗੱਲ ਨੂੰ ਉਹਨੇ ਜਿਹੜਾ ਰਿਪੇਅਰ ਕੀਤੇ ਹੈਲੋ ਜੀ ਕੌਣ ਹੈ ਅਤੇ ਕਿੱਥੋਂ ਜੀ ਸਲਾਮਵਾਲੇਕਮ ਜੈ ਗੁਰਦੇਵ ਜੈ ਭਾਰਤ ਜੈ ਭੀਮ ਖਵਾਜਾ ਅਹਿਮਦ ਲਾਹੌਰੀ ਬ੍ਰੈਡਫੋਰਡ ਤੇ ਬੋਲ ਰਹਾ ਹੂੰ ਖਵਾਜਾ ਅਹਿਮਦ ਬ੍ਰੈਡਫੋਰਡ ਤੋਂ ਖਵਾਜਾ ਅਹਿਮਦ ਜੀ ਤੁਹਾਡਾ ਵੈਲਕਮ ਹੈ ਜੀ ਕਾਂਚੀ ਟੀਵੀ ਦੇ ਵਿਹੜੇ ਦੇ ਵਿੱਚ ਤੋਂ ਪੰਜਾਬੀਆਂ ਨੂੰ ਵਧਾਈ ਹੋਏ ਕਿਉਂਕਿ ਪੰਜਾਬੀ ਲਾਹੌਰ ਤੇ ਅੰਮ੍ਰਿਤਸਰ ਦੇ ਪੰਜਾਬੀਆਂ ਨੇ ਡਿਜ਼ਾਈਨ ਕੀਤਾ ਸੀ ਤਾਜ ਮਹਿਲ ਉਸਤਾਦ ਅਹਿਮਦ ਲਾਹੌਰੀ ਜਿਹਨਾਂ ਦਾ ਘਰ ਮੈਂ ਦੇਖਿਆ ਅੰਦਰੂਨ ਲਾਹੌਰ ਚ ਵਜ਼ੀਰ ਖਾਨ ਮਸਜਿਦ ਦੇ ਕੋਲ ਹੈਗਾ ਉਹਨਾਂ ਨੇ ਤਾਜ ਮਹਿਲ ਡਿਜ਼ਾਈਨ ਕੀਤਾ ਸੀਗਾ ਹੋਰ ਵੀ ਬਿਲਡਿੰਗਾਂ ਮੈਂ ਲੱਗਦਾ ਪੰਜਾਬ ਚ ਸ਼ਾਇਦ ਨੂਰ ਮਹਿਲ ਜਾਂ ਕੀ ਕਹਿੰਦੇ ਉਹਨਾਂ ਨੇ ਡਿਜ਼ਾਈਨ ਕੀਤਾ ਸੀ ਕੁਛ ਹੋਰ ਹੀ ਜਲੰਧਰ ਦੁਆਬੇ ਚ ਕੁਛ ਹੈਗੇ ਛੋਟੀ ਮੋਟੀਆਂ ਸਰਾਂ ਉਹਨਾਂ ਨੇ ਡਿਜ਼ਾਈਨ ਕੀਤੀ ਉਸਤਾਦ ਅਹਿਮਦ ਲਾਹੌਰੀ ਤੇ ਬਾਕੀ ਕੰਮ ਕਾਫੀ ਸਮਰਕੰਦ ਬੁਖਾਲਾ ਈਰਾਨ ਤੋਂ ਜਿਹੜੇ ਕਾਬਲ ਬੜੇ ਆਏ ਸਨ ਆਰਟਿਸਟ ਤੇ ਉਹਨਾਂ ਨੇ ਕਾਫੀ ਆਰਟਿਸਟਿਕ ਜਿਹੜਾ ਕੰਮ ਹੈਗਾ ਕੀਤਾ ਕਿਉਂਕਿ ਇਹੋ ਜਿਹੇ ਵੱਡੀਆਂ ਵੱਡੀਆਂ ਬਿਲਡਿੰਗਾਂ ਉੱਥੇ ਸਮਰਕੰਦ ਬੁਖਾਰਾ ਚ ਹੈਗੀਆਂ ਸੀ ਅਮੂਰ ਤਮੂਰ ਬਾਦਸ਼ਾਹ ਬਾਬਰ ਦੇ ਦਾਦਾ ਸੀ ਨਾ ਅਮੀਰ ਤਮੂਰ ਸਮਰਕੰਦ ਬੁਖਾਰਾ ਉਹਦਾ ਕੈਪੀਟਲ ਸੀ ਉੱਥੇ ਵੱਡੇ ਵੱਡੇ ਇਹੋ ਜਿਹੀਆਂ ਬਣੀਆਂ ਸੀ ਬਿਲਡਿੰਗਾਂ ਵੱਡੀਆਂ ਵੱਡੇ ਤੇ ਦੂਸਰੀ ਤੁਹਾਨੂੰ ਇੱਕ ਪੁਆਇੰਟ ਦੱਸੀਏ ਇਹ ਜਿਹੜੀ ਜ਼ਮੀਨ ਸੀਗੀ ਨਾ ਸ਼ਾਹਜਹਾਨ ਨੇ ਇੱਕ ਪੰਡਿਤ ਸੇਠ ਹੈਗਾ ਸੀ ਉਹਦੇ ਕੋਲ ਰੁਕਿਆ ਕਿ ਮੈਨੂੰ ਜਗ੍ਹਾ ਚਾਹੀਦੀ ਹੈ ਤੇ ਉਹਨੂੰ ਜਦੋਂ ਦੱਸਿਆ ਕਿ ਮੈਂ ਤਾਜ ਬਾਦਸ਼ਾਹ ਨੇ ਕਿ ਮੈਂ ਇੱਥੇ ਆਪਣਾ ਮਹਿਲ ਬਣਾਉਣਾ ਆਪਣੀ ਯਾਦਗਾਰ ਉਹਨੇ ਫ੍ਰੀ ਜਗ੍ਹਾ ਦੇ ਰਿਹਾ ਸੀ ਤੇ ਸ਼ਾਹਜਹਾਂ ਨੇ ਇਨਕਾਰ ਕਰਤਾ ਸੀ ਕਹਿੰਦਾ ਮੈਂ ਫ੍ਰੀ ਨਹੀਂ ਲੈਣਾ ਤੇਰੇ ਕੋਲ ਤੂੰ ਮੈਂ ਪੈਸੇ ਦਾਂਗਾ ਤੇ ਫਿਰ ਤੂੰ ਤੇਰੇ ਕੋਲ ਲਾਂਗਾ ਫਿਰ ਪੈਸੇ ਉਹਨੂੰ ਦਿੱਤੇ ਗਏ ਸੀ ਤੇ ਫ੍ਰੀ ਨਹੀਂ ਲਿੱਤੀ ਸੀਗੀ ਜਗ੍ਹਾ ਤੇ ਕਿਉਂਕਿ ਇਹ ਜਗ੍ਹਾ ਜਿਹੜੀ ਹੈਗੀ ਆ ਨਾ ਪਾਣੀ ਦੇ ਉੱਤੇ ਆ ਦਰਿਆ ਗੰਗਾ ਜਮਨਾ ਦੇ ਕਿਨਾਰੇ ਆ ਨਾ ਤੇ ਪਾਣੀ ਰੇਤ ਹੁੰਦੀ ਆ ਨਾ ਕੀ ਕਹਿੰਦੇ ਨੇ ਮਿੱਟੀ ਗਿੱਲੀ ਮਿੱਟੀ ਕਿਚੜ ਵਾਲੀ ਮਿੱਟੀ ਤੇ ਬਿਲਡਿੰਗ ਇੱਥੇ ਟਿਕਦੀ ਨਹੀਂ ਇਹ ਜਿਹੜੀਆਂ ਫਾਊਂਡੇਸ਼ਨ ਹੈਗੀ ਆ ਨਾ ਇਹਨਾਂ ਨੇ ਪੂਰੇ ਪੂਰੇ ਦਰਖਤ ਨਾ ਇੱਥੇ ਫਾਊਂਡੇਸ਼ਨ ਬਣਾਈ ਹੋਈ ਉਹਦੀ ਪੱਥਰ ਨਹੀਂ ਲਾਇਆ ਹੋਇਆ ਪੂਰੀ ਪੂਰਾ ਦਰਖਤ ਨਹੀਂ ਹੁੰਦਾ ਜਿਸ ਤਰ੍ਹਾਂ ਉਹਨੂੰ ਯਾਨੀ ਕਿ ਉੱਤੇ ਹਥੌੜੀਆਂ ਮਾਰ ਮਾਰ ਕੇ ਨਾ ਉਹਨੂੰ ਖੜੇ ਕੀਤੇ ਦਰਖਤ ਵੱਡੇ ਵੱਡੇ ਨੀਹਾਂ ਉਹਦੀਆਂ ਪੂਰੇ ਥੱਲੇ ਪੂਰੀ ਫਾਊਂਡੇਸ਼ਨ ਨਾ ਦਰਖਤਾਂ ਦੀ ਹੈਗੀ ਆ ਲੱਕੜ ਦੇ ਦਰਖਤ ਵੱਡੇ ਵੱਡੇ ਮੋਟੇ ਮੋਟੇ ਦੇ ਤੇ ਦੋ ਚਾਰ ਹੋਰ ਦੱਸਣਾ ਚਾਹੁੰਦਾ ਸਾਂ ਤੇ ਚਲੋ ਜ਼ਿਆਦਾ ਟਾਈਮ ਨਹੀਂ ਲੈਂਦਾ ਤੇ ਮੈਂ ਕਿਹਾ ਪੰਜਾਬੀ ਲੋਕਾਂ ਨੂੰ ਪੰਜਾਬੀਆਂ ਨੂੰ ਵਧਾਈਆਂ ਹੋਣ ਤੇ ਬਾਕੀ ਗੁਰੂ ਰਵਿਦਾਸ ਜੀ ਦਾ ਜਦੋਂ ਵੱਡਾ ਗੁਰਦੁਆਰਾ ਬਣ ਰਿਹਾ ਸੀਗਾ ਉੱਥੇ ਕਾਂਸ਼ੀ ਜੀ ਚ ਮੇਰੀ ਵੀ ਖੁਆਇਸ਼ ਸੀ ਕਿ ਕਮਲ ਸਾਹਿਬ ਦਾ ਡਿਜ਼ਾਈਨ ਮੈਂ ਕੀਤਾ ਸੀ ਕਿ ਗੁਰਦੁਆਰਾ ਗੁਰੂ ਰਵਿਦਾਸ ਜੀ ਦਾ ਵੀ ਕੋਈ ਇਹੋ ਜਿਹੇ ਡਿਜ਼ਾਈਨ ਦਾ ਹੋਵੇ ਤੇ ਮਿਹਰਬਾਨੀ ਅਸਲਾਮਵਾਲੇਕੁਮ ਬਹੁਤ ਬਹੁਤ ਧੰਨਵਾਦ ਜੀ ਅਹਿਮਦ ਜੀ ਅਹਿਮਦ ਜੀ ਕਿਆ ਬਾਤ ਹੈ ਕਾਫੀ ਕੁਛ ਪਤਾ ਨਾ ਮਹਾਰਾਜ ਪੂਰੀ ਹਿਸਟਰੀ ਬੜੀ ਹੋਈ ਲੱਗਦੀ ਹੈ ਇਹਨਾਂ ਨੇ ਤੇ ਉਹਨਾਂ ਦੀ ਕਿਆ ਬਾਤ ਹੈ ਬਹੁਤ ਬਹੁਤ ਧੰਨਵਾਦ ਜੀ ਅਹਿਮਦ ਜੀ ਬੈਡਫੋਰਡ ਤੋਂ ਬੋਲ ਰਹੇ ਸੀ ਕਾਲ ਕਰ ਰਹੇ ਸੀ ਅਤੇ ਤੁਸੀਂ ਗੱਲ ਕਰ ਰਹੇ ਸੀਗੇ ਮੈਂ ਇਹ ਗੱਲ ਕਰਦਾ ਦੇਖੋ ਵੀ ਉਹ ਯਾਨੀ ਕਿ ਆਪਣੇ ਭੁਗਲ ਸਾਹਿਬ ਨੇ ਦੱਸਿਆ ਸੀ ਯਾਨੀ ਕਿ ਗੱਲ ਤਾਂ ਗੱਲ ਉਹਨਾਂ ਦੀ ਗੱਲ ਸਹੀ ਸੀ ਵੀ ਯਾਨੀ 20 ਸਾਲ ਲੱਗੇ ਆ ਕਾਫੀ ਮਿਹਨਤ ਸੀਗੀ ਉਹਨਾਂ ਵਿੱਚ ਕਾਫੀ ਯਾਨੀ ਆਪਣੇ ਜਿਹੜੇ ਗਰੀਬ ਆ ਜਾਣਾ ਵੀ ਕਈਆਂ ਗਈਆਂ ਪਰ ਹੁਣ ਜਿਹੜੇ ਉੱਦਾਂ ਯਾਨੀ ਕਿ ਨਿਸ਼ਾਨੀ ਆ ਆਪਣੇ ਮੁਲਕ ਦੀ ਜਿੱਥੇ ਵੀ ਮਾਜੀ ਚੱਲਦੇ ਤਾਂ ਜਿੱਥੇ ਤੈਨੂੰ ਤਾਜ ਮਹਿਲ ਹੀ ਦਿਸੂਗਾ ਅਸੀਂ ਪਿੱਛੇ ਹਾਲੇ ਗਏ ਪਿੱਛੇ ਵਾਲੀ ਅਤੇ ਸਾਨੂੰ ਅਸੀਂ ਉੱਥੇ ਹੋਟਲ 'ਚ ਗਏ ਉੱਥੇ ਵੀ ਹੋਟਲ ਦਾ ਨਾਮ ਵੀ ਤਾਜ ਮਹਿਲ ਹੀ ਸੀਗਾ ਗੱਲ ਕਰਦੇ ਵੀ ਯਾਨੀ ਕਿ ਇਹ ਚੀਜ਼ ਇਸ ਤਰ੍ਹਾਂ ਦੀ ਵੀ ਜਿੰਨੇ ਚਿਰ ਜਨਰੇਸ਼ਨ ਤੁਹਾਨੂੰ ਪਤਾ ਕਿ ਇੱਕ ਬੰਬੇ ਦੇ ਵਿੱਚ ਹੋਸਪਿਟਲ ਹੈ ਹੋਸਪਿਟਲ ਨਹੀਂ ਆਪਣਾ ਕੀ ਨਾਮ ਇਹ ਹੋਟਲ ਹੈ ਹਾਂਜੀ ਉਸਦਾ ਨਾਮ ਵੀ ਤਾਜ ਮਹਿਲ ਰੱਖਿਆ ਹੋਇਆ ਤੁਹਾਨੂੰ ਪਤਾ ਉੱਥੇ ਇੱਕ ਵਾਰੀ ਗੋਲੀ ਵੀ ਚੱਲੀ ਸੀ ਹਾਂਜੀ ਹਾਂਜੀ ਹਜੇ ਪਤਾ ਹਾਂਜੀ ਹਾਂਜੀ ਔਰ ਹੋਟਲ ਵੀ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਉਹ ਤਾਜ ਤਾਜ ਮਹਿਲ ਨਾਂ ਰੱਖਿਆ ਹੋਇਆ ਕਾਪੀ ਚੱਲੀ ਕੀਤੀ ਸੀ ਪਰ ਯਾਨੀ ਉਹ ਜਿਹੜੀ ਚੀਜ਼ ਆ ਉਹ ਬਹੁਤ ਵਾਧੂ ਚੀਜ਼ ਸੀ ਉਹ ਹੀ ਬਹੁਤ ਵਨ ਆਫ ਦਾ ਫੇਮਸ ਬਹੁਤ ਮਸ਼ਹੂਰ ਆ ਉਹ ਆਪਣੇ ਟੈਲੀਵਿਜ਼ਨ 'ਚ ਵੀ ਨਾ ਉਹ ਟਿਕਾਲੀ ਨਹੀਂ ਕੋਲ ਇਹਨਾਂ ਨੂੰ ਹੈਲੋ ਜੀ ਜਗਦੇਵ ਕੌਰ ਤੋਂ ਕਿੱਥੋਂ ਬੋਲਦੇ ਜੀ ਹਾਂਜੀ ਧੰਨ ਗੁਰਦੇਵ ਜੀ ਬਲਵੀਰ ਜੀ ਨਾਲ ਸਾਡੇ ਰੂਪ ਸਮਰਾਏ ਜੀ ਤੁਹਾਨੂੰ ਦੋਨਾਂ ਨੂੰ ਜੈ ਗੁਰਦੇਵ ਜੀ ਧੰਨ ਗੁਰਦੇਵ ਜੀ ਧੰਨ ਗੁਰਦੇਵ
हाँ जी मनोज दुग्गल बोल रहा जी। क्या बात है दुग्गल साहब, वेलकम है जी। आज पहचान ले जी आवाज अच्छा वो आई पहचान ले सी बहुत अच्छा जी, तुम टॉपिक बहुत अच्छा रखा है कि ताजमहल। ताजमहल देखो जिदा साढ़े पंगड़ साहब भी दस के गए कि वन ऑफ द सेवन वंडर्स नो। सो शायरा ने जिन्हें भी उर्दू के शायर हुए उन्होंने बहुत तारीफ की हुई है ताजमहल की। जैसे साढ़े पहले ही मोहम्मद साहब आए थे उन्होंने कहा गरीबों का उड़ाया है मजाक, ये भी बनाया है। मैंने हर चीज जेडे शायर उन्होंने हर चीज दसिया कि गरीबों का उड़ाया है मजाक। लेकिन जो शकील बदायूं ने जो शायरी की है उन्होंने ताजमहल बारे जो लिखा है उन्होंने कहा कि एक शहनशाह ने बनवा के हसी ताजमहल सारी दुनिया को मोहब्बत की निशानी दी है। क्या बात है। हां जी कहते कि ताज वो शम्मा है उल्फत के सनम खाने की, जिसके परवानों में मुफलिस भी है और जरदार भी है। संगे मरमर में समाये हुए ख्वाबों की कसम, मरहले प्यार के आसान भी दुश्वार भी है। दिल को एक जोश इरादों की जवानी दिया एक शहनशाह ने बनवा के हसी ताजमहल सारी दुनिया को मोहब्बत की निशानी दी है। ताज एक जिंदा तसव्वुर है किसी शायर का, इसका अफसाना हकीकत से के सिवा कुछ भी नहीं। इसके आगोश में आकर ये गुमा होता है जिंदगी जैसे मोहब्बत के सिवा कुछ भी नहीं। ताज ने प्यार की मौजों को रवानी दी है एक शहनशाह ने बनवाकर हसी ताजमहल सारी दुनिया को मोहब्बत की निशानी दी है। अगर असी यह पॉजिटिव ही रखिए तो मेरे ख्याल ज्यादा बढ़िया होना, क्योंकि पॉजिटिविटी विच जो जो प्रेम ढाई अक्षर कहने आप मोहब्बत उर्दू विच कह दें या इंग्लिश विच लव कह दें, वो चाहे किसी ना भी हो परमात्मा ना भी है, जो भी यह प्यार जो पॉजिटिविटी विच आता है तो दुनिया के विच अमन और शांति ही रहती है। सो ये जरा पैगाम मोहब्बत का प्यार का भाईचारे का दोस्ती का ये जरा पैगाम है सब तो बड़ा इंसानियत जिंदा रखने वास्ते बहुत बड़ा पैगाम है। बहुत ही सूझवान साडे प्रेजेंटर ने, बड़े विद्वान ने, बड़े ठंडे बंदे ने, बहुत वधिया इंसान ने, नॉलेज बहुत है, बहुत है। बहुत बहुत धन्यवाद करते हैं। हेलो जी जगदेव कद कित बोले जी। जगदेव जी बलवीर बोलना पचंगी यानी बलवीर जी आइए। वो जो शायर आगे दस के गया ना उर्दू दे विच, हां जी हुन मैं पंजाबी विच कन्वर्ट किया है। वाह जी वाह। ते इस तरह है कुछ जी, किस दे प्यार दी निशानी है ये ताज महल, किस दे प्यार दी निशानी है ये ताज महल, किस दे प्रेम दी कहानी है ताज महल, किस दे प्यार दी निशानी है ताज महल, किस दा गूड़ा प्यार प्रीत सच्ची है किसे दी, किसे दा गूड़ा प्यार प्रीत सच्ची है किसे दी, किसे दा रूप और जवानी है ये ताज महल, किसे दा रूप और जवानी है ये ताज महल। प्यार करने वाले प्यार करने वाले वादे पूरे कर देने, प्यार करने वाले वादे पूरे कर देने, दसदा अपनी ही जुबानी है जी ताज महल, दसदा अपनी ही जुबानी है जी ताज महल। मुमताज शाहजहान दा जीवन है, मुमताज शाहजहान दा जीवन है, दो रूहां दी जिंदगानी है ताज महल, जो दो रूहां दी जिंदगानी है ताज महल।
ਇਸ ਨੂੰ ਰੱਖੀ ਤੂੰ ਸੰਭਾਲ ਕੇ ਉਹ ਖਾਨਪੁਰੀ ਇਸ ਨੂੰ ਰੱਖੀ ਤੂੰ ਸੰਭਾਲ ਕੇ ਉਹ ਖਾਨਪੁਰੀ ਮੇਰੇ ਦੇਸ਼ ਦੀ ਨਿਸ਼ਾਨੀ ਹੈ ਤਾਜ ਮਹਿਲ ਕਿਸੇ ਦੇ ਪ੍ਰੇਮ ਦੀ ਕਹਾਣੀ ਹੈ ਤਾਜ ਮਹਿਲ ਕਿਸੇ ਦੇ ਪਿਆਰ ਦੀ ਨਿਸ਼ਾਨੀ ਹੈ ਤਾਜ ਮਹਿਲ ਬਹੁਤ ਬਹੁਤ ਥੈਂਕ ਯੂ ਜੀ ਕਿਆ ਬਾਤ ਹੈ ਵਾਹ ਜੀ ਵਾਹ ਵਾਹ ਜੀ ਵਾਹ ਬਹੁਤ ਬਹੁਤ ਧੰਨਵਾਦ ਸਰ ਜੀ ਅਗਲੀ ਕੋਲ ਲਓ ਜੀ ਹੈਲੋ ਹੈਲੋ ਡੁੱਪ ਹੋ ਗਈ ਲੱਗਦਾ ਮੈਨੂੰ ਮੈਂ ਕਿਹਾ ਦੇਖੋ ਕਿੰਨੀ ਸੋਹਣੀ ਆਵਾਜ਼ ਨਾ ਟ੍ਰਾਂਸਫਰ ਭਾਜੀ ਬਲਵੀਰ ਹੋਣੀ ਮੈਂ ਕਿੰਨੀ ਸੋਹਣੀ ਆਵਾਜ਼ ਨਾਲ ਟ੍ਰਾਂਸਫਰ ਕੀਤੀ ਹਾਂਜੀ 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 ਕਿਆ ਬਾਤ ਹੈ ਬਹੁਤ ਬਹੁਤ ਧੰਨਵਾਦ ਸਾਡੇ ਬਲਵੀਰ ਪਚੰਗੀ ਜੀ ਸਾਡੇ ਤਾਜ ਮਹਿਲ ਗੀਤ ਦੇਖ ਲਓ ਕਮਾਲ ਕਰ ਗਿਆ ਕਹਿੰਦੇ ਤਰਸੀਸ ਕੀਤੀ ਮੈਂ ਕਿਹਾ ਦੇਖ ਲਓ ਹਿੰਦੀ ਦਾ ਇਹ ਗੀਤ ਹੁੰਦਾ ਸੀ ਅਤੇ ਉਹਨੂੰ ਇਹਨਾਂ ਨੇ ਥੋੜ੍ਹਾ ਪੰਜਾਬੀ 'ਚ ਕਰ ਲਿਆ ਅਤੇ ਪੰਜਾਬੀ 'ਚ ਕਰਕੇ ਬਾਅਦ ਜੀ ਤਾਜ ਮਹਿਲ ਦੀ ਤਾਰੀਫ ਸੁਣਾਈ ਹੈ ਸਾਡੇ ਵਨ ਐਂਡ ਓਨਲੀ ਆਵਾਜ਼ ਉੱਦਾਂ ਦੀ ਅਸੀਂ ਵੀ ਇਹਨਾਂ ਦੀ ਹਮੇਸ਼ਾ ਹੀ ਤਾਰੀਫ ਕਰੀਦੀ ਹੈ ਕਿਉਂਕਿ ਇਹ ਸਾਡੇ ਵੀਰ ਹੈ ਹੀ ਤਾਰੀਫ ਦੇ ਕਾਬਿਲ ਬਿਲਕੁਲ ਬਿਲਕੁਲ ਕਿੰਨੇ ਠੰਡੇ ਬੰਦੇ ਆ ਬਹੁਤ ਪਿਆਰੇ ਬੰਦੇ ਆ ਬਹੁਤ ਬਹੁਤ ਧੰਨਵਾਦ ਇੱਧਰ ਜਾਂਦੇ ਜਾਂਦੇ ਇੱਧਰ ਇੱਧਰ ਤੋ ਆਪਾਂ ਕੱਲ੍ਹ ਜਿੱਦਾਂ ਤਾਜ ਮਹਿਲ ਦੀ ਚੱਲ ਰਹੀ ਹੈ ਮੈਂ ਪਿਛਲੇ ਹਫ਼ਤੇ ਇਟਲੀ ਗਿਆ ਸੀ ਜੀ ਸ਼ਾਦੀ ਸੀਗੀ ਭਾਣਜੇ ਦੀ ਅਤੇ ਉੱਥੋਂ ਦੇ ਸ਼ਹਿਰ ਬ੍ਰੇਸ਼ੀਆ ਜਿਹੜਾ ਕਿ ਆਪਣੇ ਉੱਥੇ ਸੰਗਤ ਨੇ ਗੁਰੂ ਘਰ ਬਣਾਇਆ ਨਾ ਮੈਂ ਜਦੋਂ ਦੇਖਿਆ ਨਾ ਬਾਹਰ ਖੜ੍ਹੇ ਹਨ ਮੈਂ ਕਿਹਾ ਵਾਹ ਜੀ ਮੈਂ ਕਿਹਾ ਤਾਜ ਮਹਿਲ ਵੀ ਕੀ ਹੈ ਸਾਡੇ ਗੁਰੂ ਦੇ ਮੋਹਰੇ ਬਿਲਕੁਲ ਘਰ ਦੇ ਅੱਗੇ ਬਿਲਕੁਲ ਹਾਂਜੀ ਅਤੇ ਉੱਥੇ ਦੇ ਪ੍ਰਧਾਨ ਸਾਡੇ ਵੀਰ ਅਮਰੀਕ ਜੀ ਅਤੇ ਸਾਡੇ ਉੱਥੇ ਵੀਰ ਸੈਕਟਰੀ ਜੀ ਉਹਨਾਂ ਨੇ ਬਹੁਤ ਜਾਣੀ ਕਿ ਮਾਣਤਾਨ ਬਖਸ਼ਿਆ ਤੋ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਬਹੁਤ ਤਾਰੀਫ ਕਰ ਰਹੇ ਸੀ ਕਾਂਸ਼ੀ ਟੀ ਵੀ ਦੀ ਵੀ ਅਤੇ ਭਾਈ ਅਮਰੀਕ ਜੀ ਅਤੇ ਦੂਸਰੇ ਵੀਰ ਜੀ ਸੈਕਟਰੀ ਸਾਹਿਬ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੋ ਕਿ ਇੰਨਾ ਮਾਣਤਾਨ ਤੁਸੀਂ ਕੀਤਾ ਸਰੋਪਾ ਵੀ ਦਿੱਤਾ ਉਹਨਾਂ ਮੈਨੂੰ ਅਤੇ ਕਾਫੀ ਸੰਗਤ ਵੀ ਬਹੁਤ ਜਾਣੀ ਕਿ ਉਤਸ਼ਾਹ ਦਿਖਾ ਰਹੀ ਸੀ ਉੱਥੇ ਸੋ ਇਟਲੀ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਕਿ ਇਹਨਾਂ ਨੇ ਪਿਛਲੇ ਐਤਵਾਰ ਗਏ ਸੀ ਅਤੇ ਬੜਾ ਪਿਆਰ ਉੱਦਾਂ ਵੀ ਕਾਫੀ ਸੰਗਤ ਵੀ ਉੱਥੇ ਦਿਲ ਵੀ ਬਹੁਤ ਦਿਲ ਵੀ ਹਾਂਜੀ ਪਰ ਗੁਰੂ ਘਰ ਜੀ ਬਹੁਤ ਮੈਂ ਕਿਹਾ ਇੰਨਾ ਮਨ ਖੁਸ਼ ਹੋਇਆ ਨਾ ਦੇਖ ਕੇ ਅੱਛਾ ਜੀ ਬਹੁਤ ਬੜੀ ਜਗ੍ਹਾ ਜਾਣੀ ਕਿ ਆਪਣੇ ਆ ਜਿਹੜੇ ਆਪਣਾ ਇੱਧਰ ਸਟੂਡੀਓ ਆ ਹਾਂਜੀ ਇਸ ਤੋਂ ਵੱਡੀ ਤਾਂ ਉਹਨਾਂ ਦੀ ਕਿਚਨ ਹੀ ਸੀਗੀ ਉਹਨਾਂ ਨੇ ਮੈਨੂੰ ਦਿਖਾਇਆ ਭਾਈ ਆਪਣੇ ਪ੍ਰਧਾਨ ਅਮਰੀਕ ਜੀ ਉਹਨਾਂ ਨੇ ਫਿਰ ਤੁਰ ਕੇ ਅਤੇ ਬਸ ਇੰਡੀਆ 'ਚ ਉੱਥੇ ਜੇ ਵਧੀਆ ਜੀ ਯੂਰਪ ਜਾਏ ਨਾ ਉਹਨੇ ਤਰੱਕੀ ਬਹੁਤ ਕੀਤੀ ਇੱਥੇ ਨੌਲੇਜ ਇੱਥੇ ਲੋਕਾਂ ਨੂੰ ਹਾਂਜੀ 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 ਸੰਗਤ ਵੀ ਉੱਥੇ ਜਾਣੀ ਕਿ ਬਹੁਤ ਉਹਨਾਂ ਨੂੰ ਚਾਅ ਆਉਂਦਾ ਅਤੇ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਇਟਲੀ ਵਾਲਿਆਂ ਦਾ ਅਤੇ ਨਾਲ ਹੀ ਸਾਡੇ ਪ੍ਰਾਹੁਣਾ ਜੀ ਜਿਹੜਾ ਆ ਰਾਮਪਾਲ ਜੀ ਸੋਂਦੀ ਅਤੇ ਬੀਬੀ ਸੀਮਾ ਜੀ ਉਹਨਾਂ ਦਾ ਲੜਕਾ ਗੌਰਵ ਜੀ ਦੀ ਸ਼ਾਦੀ ਹੋਈ ਸੀ ਸੋ ਸਾਰੇ ਸੋਂਦੀ ਪਰਿਵਾਰ ਨੂੰ ਵੀ ਲੱਖ ਲੱਖ ਵਧਾਈਆਂ ਉਹਨਾਂ ਦੇ ਪੁੱਤਰ ਗੌਰਵ ਦੇ ਸ਼ਾਦੀ ਦੀਆਂ ਅਤੇ ਧੰਨਵਾਦ ਕਰਦੇ ਹਾਂ ਤੋ ਗੱਲ ਚੱਲ ਰਹੀ ਹੈ ਤਾਜ ਮਹਿਲ ਦੀ ਅੱਜ ਆਪਣੀ ਦੇਖੋ ਤਾਜ ਮਹਿਲ ਬਣੀ ਨਾ ਹਾਂਜੀ ਫਿਲਮ ਵੀ ਹੈਗੀ ਤਾਜ ਮਹਿਲ ਹੈਗੀ ਹੈ ਮੇਰੇ ਖਿਆਲ ਹੈਗੀ ਹੈ ਬਣੀ ਹੋਈ ਹੈ ਬਣੀ ਹੋਈ ਹੈ ਪਰ ਦੇਖੋ ਬਲ 'ਚੋਂ ਜਿੱਦਾਂ ਪਹਿਲਾਂ ਵੀ ਕਿਹਾ ਸੀ ਵੀ ਲੋਕ ਕਿੱਦਾਂ ਤਾਜ ਮਹਿਲ ਜਾਂਦੇ ਆ ਉਹ ਫਿਰ ਫੋਟੋ ਵੀ ਉੱਥੇ ਬੈਠ ਕੇ ਖਿਚਾਉਂਦੇ ਆ ਵੀ ਜਾਣੀ ਕਿ ਮੇਕ ਸ਼ੋਰ ਕਿ ਪਿੱਛੇ ਤਾਜ ਮਹਿਲ ਜਿਹੜਾ ਪੂਰਾ ਜਾਣੀ ਕਿ ਫੋਟੋ 'ਚ ਆਉਣਾ ਚਾਹੀਦਾ ਸਮਰਾਜ ਸਾਹਿਬ ਮੈਂ ਵੀ ਤੁਹਾਨੂੰ ਦੱਸਣ ਲੱਗਾ ਸਾਡੀ ਭਤੀਜੀ ਗਈ ਸੀਗੀ ਆਪਣੇ ਮੰਮ ਦੇ ਨਾਲ ਉਹ ਅੰਦਰ ਫੋਟੋ ਖਿੱਚ ਰਹੀ ਸੀ ਉਹ ਅੰਦਰ ਫੋਟੋ ਨਹੀਂ ਖਿੱਚ ਸਕਦੇ ਨਾ ਅੱਛਾ ਜੀ ਉਹਨੂੰ ਉੱਥੇ ਜਿਹੜੇ ਸੀਗੇ ਉੱਥੇ ਕੇਅਰ ਟੇਕਰ ਕਹਿੰਦੇ ਤੁਸੀਂ ਇੱਦਾਂ ਕਰ ਨਹੀਂ ਸਕਦੇ ਉਹ ਕਹਿੰਦੇ ਬਲੈਤ ਸਾਨੂੰ ਮਿਸਟੇਕ ਲੱਗੀ ਪਰ ਉਹਨੇ ਜਾਣੀ ਕਿ ਕੁਛ ਕਿਹਾ ਨਹੀਂ ਉੱਦਾਂ ਜਾਣੀ ਕਿ ਉਹ ਕਹਿੰਦੇ ਵੀ ਇਨਸਾਈ ਜਿੱਥੇ ਹੈਗੀ ਉੱਥੇ ਨਾ ਸਮਾਧੀ ਹੈਗੀ ਉਹਨਾਂ ਨੇ ਰੱਖੀ ਹੋਈ ਆ ਉੱਥੇ ਫੋਟੋ ਨਹੀਂ ਕਹਿੰਦੇ ਕਿ ਲਾਊਡ ਖਿੱਚਣ ਦੀ ਹੈ ਨਾ ਤਾਂ ਬਾਹਰੋਂ ਜਦੋਂ ਬਾਹਰ ਦੇ ਪਾਸੇ ਤਾਂ ਜਿੱਦਾਂ ਜਿੱਦਾਂ ਆਪਣੇ ਹੈਗੇ ਪਿੱਛੇ ਪੂਰੀ ਤਾਜ ਮਹਿਲ ਆਉਂਦੀ ਹੈ ਫੋਟੋ ਉੱਥੇ ਤਾਂ ਚੱਲ ਲਾਊਡ ਹੈਗੇ ਆ ਪਰ ਇੱਧਰ ਇੱਧਰ ਨਹੀਂ ਕਹਿੰਦੇ ਲਾਊਡ ਇਹਨਾਂ ਫੋਟੋ ਖਿੱਚਣ ਦੀ ਉੱਦਾਂ ਵੈਸੇ
सोची दा कई बार लाई भी जो गए ताजमहल जरूर देख के आना। आम ही जेडे लोग जाते ने बहर साढ़े न्याणे जा रहे मई उन्होंने कई ड्रीम होंगे इंसान का कि लवी जे जाना तो आप ताजमहल जरूर देख के देखना। कोई माड़ी चीज़ नहीं एड्डी वीड्डी चीज़ आ बनाई है कि शाहजहान जरा इन्हें अपनी वाइफ के नाते उन्हें किन्नी वीडी किन्नी स्ट्रोंग उन्होंने मुहब्बत होगी जी एड्डी वीड्डी जान दे आहो अपने प्यार की खातर देखो जाने के किन्ना 20 साल कहते लगे। हाँ जी हेलो जी जैगदेव कौन था कितने बोलते जी जैगदेव जी मैं सत्या मेमी बेलपुर तो बोल रही हूँ जी आप बीबी जी आओ जैगदेव धनगुरदेव जी जैगदेव जी ते धन हाँ जी पाजी तुस तो बहुत सादियां भी यादा ताजियां कर दियां असी भी ताजमहल देखन गए सिगे जी आज तो तकरीबन 20 साल हो गया जी ते अप्रैल दा महीना सी बहुत ज्यादा गर्मी सी ते जेड़ा गब्बे दिस रहा पानी नहीं छड्या आ जी बहुत सोना ओदे नाल तो होर भी ज्यादा सुंदर दिसदा है। तां साडे पैर इन्ने सड़ गए सड़दे सी तां सिद्धा शू ला के तां पानी दे विच पैर पाते क्योंकि बहुत ज्यादा गर्मी उत्थे गर्मी हुंदी भी बहुत आ। अच्छा जी हां जी ते बहुत सोहनी जगह देखण वाली है सारयां नूं देखणी चाहीदी जरूर लाश विच इक वारी फोटो। हां जी तुसीं अंदर नहीं खिंच सकदे बाहर नहीं कोई मना तुहानूं करदा जी जी बाहर तुसीं खड़ के फोटो खिंच सकदे। हां जी हां जी कल साड़ी भतीजी ने इदा हुई सी उन्होंने जाने कि अपने मर्द के नाल गई सी तां उन्हों कोशिश की पर उन्होंने बंद कर दिता सी। हाँ जी मैं भी अपने हसबैंड के नाल गई सी जी ते फोटो काफ़ी है साढ़े को ताजमहल दी खिंचिंग उत्थे दी जी ते थैंक यू तुहाडा सारियां सारियां ने यादां ताजियां करने मन लगे हो तुसीं ते जगह वैसे वाकई देखण वाली है सोहनी आ अंदर तां नहीं देखण जाण दिंदे तुसीं बहुत नहीं घूम लेंगे हो जी जे तुम अंदर जाते भी तभी थोड़े बहर पट्टे भी लगे बह के फोटो भी खिचा सकते हैं सैर तर सकते हैं पर अंदर नहीं देख देंगे अंदर तो फिर कवर ही होनी ओरी बेचारी की। हाँ जी हाँ जी हाँ जी हाँ जी ओके भाजी जय गुरुदेव थैंक यू जी जय गुरुदेव धन गुरुदेव भी सत्या मेमी जी देख लो कहते 20 साल पहलों जाए जाए तो अज भी जड़ के उत्थे दियाँ ताजमहल दियाँ फोटो जड़ के पता नहीं कि कहते खिच के रखी हुई शौक इदा फिर यादगारी उ गल यादगारी यादगारी ताजमहल की यादगारी कि मेरा ख्याल जी ये ताजमहल कितने नाश हो कि भी इंडिया की जी जो एम है एड्डी गुड नहीं होनी पर इस वे हम जो इंडिया की शो है ताजमहल तो ज्यादा ज्यादा आँदी है कि नहीं जिते मर्जी चल जाओ ताजमहल जितने मर्जी चल जाओ ताजमहल पता है कि ताजमहल है जो कोई क्वेश्चन किसी का करे कोई सेवन वंडर ऑफ द वर्ल्ड ताही किया गया है कितने है भाई ताजमहल कोई दस सकता सब नूं पता कि देख लो आर्ट भी कितनी बड़ी चीज उहदे विच कि देख लो कि उहदी जिहड़ी हिस्ट्री आ कितनी सोहनी चीज आ भी जानी कि चल लगा हुआ पर एक गल देखो जी जिहड़ी चीज डिजाइन की है जिन्हें डिजाइन भी की है ताजमहल ਕਿੰਨਾ ਦਿਮਾਗੀ ਹੋਊਗਾ ਬੰਦਾ ਉਹ ਵੀ ਗੱਲ ਕਰਦੇ ਜਿਹੜੀ ਚੀਜ਼ ਗੱਲ ਕਿ ਜਿੱਦਾਂ ਉਹ ਭਾਜੀ ਨੇ ਕਹਿ ਰਹੇ ਨਾ ਵੀ ਆਪਣੇ ਪਠਾਨ ਜਿਹੜੇ ਉਧਰਲੇ ਪਾਸੇ ਉੱਥੇ ਵੱਡੇ ਵੱਡੇ ਬਿਲਡਿੰਗ ਬਹੁਤ ਹੈਗੀ ਆ ਉਹਨਾਂ ਚੀਜ਼ ਦੀ ਐਕਸਪੀਰੀਅੰਸ ਚੀਜ਼ਾਂ ਦੀ ਹੈਗੀ ਤਾਂ ਕਰਕੇ ਨਾ ਜੀ ਜੀ ਤਾਂ ਦੇਖ ਲਓ ਬਾਕੀ ਕਿੰਨਾ ਚੈਨ ਲੱਗਾ ਬਣਾਉਣ ਨੂੰ ਅਤੇ ਐਂਡ ਦਾ ਰਿਜ਼ਲਟ ਮਾੜਾ ਹੀ ਉਹਦੇ ਵਾਸਤੇ ਵਿਚਾਰੇ ਵਾਸਤੇ ਆਏ ਪਰ ਜਿਹੜੀ ਇੱਦਾਂ ਹੈ ਜਿਹੜੀ ਜਿਹੜੀ ਯਾਦਗਾਰੀ ਜਿਹੜੀ ਛੱਡ ਗਈ ਉਹ ਤਾਂ ਰਹਿਣੀ ਹੈ ਜਿਹਦੀ ਐਂਡ ਤਾਂ ਹੁਣ ਸੁਣਨ ਦੇ ਵਿੱਚ ਬਾਈ ਆਪੇ ਜਿਹੜੇ ਉੱਥੇ ਵਰਕਰ ਸੀਗੇ ਜਿਹਨੇ ਡਿਜ਼ਾਇਨ ਕੇ ਕੀਤੇ ਆ ਵੀ ਉਹਨਾਂ ਦੇ ਨਾਲ ਕੀ ਮਾੜੀ ਹੋਈ ਹੈ ਕਹਿੰਦੇ ਪਰ ਹੁਣ ਅਸਲੀਅਤ ਕੀ ਹੈ ਉਹ ਤਾਂ ਆਪਾਂ ਨਹੀਂ ਜਾਣਦੇ ਪਰ ਸਿਰਫ ਆਪਾਂ ਸੁਣਿਆ ਹੋਇਆ ਕਹਿੰਦੇ ਆ ਜਿਹੜੀ ਗਾਂਹ ਉੱਧਰ ਚੀਜ਼ ਬਣਾਉਣਾ ਕੋਈ ਸਗਨ ਹੋਣ ਗਈ ਇਹ ਚੀਜ਼ ਹੁੰਦੀ ਹੈ ਕਰਕੇ ਇੱਦਾਂ ਜਿਹੜੇ ਚੱਲੀ ਆਉਂਦੇ ਚੱਲੀ ਜਾਣੀ ਆ ਜਾਣੀ ਕਿ ਇੱਦਾਂ ਵੀ ਇਹ ਜੀ ਨਿਸ਼ਾਨੀ ਆ ਇਹ ਜਿੰਨੇ ਚਿਕਰ ਕਦ ਉਹ ਵੀ ਜਿਹੜੀ ਸਾਹਮਣੀ ਚੀਜ਼ ਬਹੁਤ ਬਹੁਤ ਸਮਰਾਜ ਸਭ ਔਖੀ ਆ ਕਹਿ ਕਰਨੀ ਬਹੁਤ ਔਖੀ ਆ ਜਿਹਦੇ ਕਰਕੇ ਪਿੱਛੇ ਜਿਹਾ ਕਹਿੰਦੇ ਧੂੰਆਂ ਤਾਂ ਆਏਗਾ ਵੀ ਜਿਹੜੀ ਕੋਈ ਯੈਲੋ ਹੁੰਦਾ ਆ ਜਾਣੀ ਇਸ ਤੋਂ ਪਰ ਕਾਫ਼ੀ ਗੌਰਮੈਂਟ ਵਿਚਾਰੇ ਕਾਫ਼ੀ ਕਰ ਰਹੇ ਆ ਪਰ ਹੁਣ ਜਿਹਦੇ ਜੇ ਪੈਸੇ ਲੱਗਦੇ ਵੀ ਜੇ ਤੁਸੀਂ ਅੰਦਰ ਜਾਣ ਦੇ ਉਹ ਜਿਹੜੇ ਆਪਣੇ ਜਿਹੜੇ ਬਾਹਰੋਂ ਜਾਂਦੇ ਨਾ ਉਹਨਾਂ ਤੋਂ ਜ਼ਿਆਦਾ ਚਾਰਜ ਕਰਦੇ ਆ ਜਾਣੀ ਕਿ ਆਪਣੇ ਜਿਹੜੇ ਕਿ ਜੀ ਵੀ ਨਹੀਂ ਉਹ ਫਿਰ ਆਪਣੇ ਆਪਣੇ ਜੀ ਵੀ ਥੋੜ੍ਹੀ ਬਾਕੀਆਂ ਨਾਲ ਭਾਰੀ ਹੁੰਦੀ ਹੈ ਕਰਕੇ ਤਾਂ ਹੀ ਉਹ ਫਿਰ ਇੱਦਾਂ ਵੀ ਉੱਥੇ ਰੁਪਏ ਤਨਖਾਹ ਇੱਥੇ ਵੀ ਹੁਣ ਕਈ ਚੀਜ਼ਾਂ ਕਰ ਜਿੱਥੇ ਆਪਾਂ ਜਾਈਦਾ ਮਿਊਜ਼ੀਅਮ ਨੂੰ ਜਾਓ ਉਹ ਵੀ ਤੁਹਾਨੂੰ ਚਾਰਜ ਕਰਦੇ ਹੋ ਇੱਦਾਂ ਵੀ ਲੁੱਕਾ ਫੁੱਕਾ ਕਰਨ ਵਾਸਤੇ ਹੁਣ ਉੱਥੇ ਖਰਚ ਕਿਤੇ ਥੋੜ੍ਹਾ ਉਹ ਬਿਲਡਿੰਗ ਨੂੰ ਸਾਂਭਣ ਵਾਸਤੇ
ਲੱਖਾਂ ਕਰੋੜਾਂ ਰੁਪਈਆ ਲੱਗਦੇ, ਕਰੋੜਾਂ ਹੀ ਲੱਗਦੇ ਹੋਣੇ ਜਿਹੜੇ ਸਾਹਮਣੇ ਦੇਖੋ ਜੀ, ਉਹ ਤਾਂ ਮੈਂਟੇਨ ਤਾਂ ਉਹਨਾਂ ਨੂੰ ਰੱਖਣੀ ਪੈਣੀ ਆ ਉਹਦੀ। ਹਾਂਜੀ, ਇਸੇ ਕਰਕੇ ਵੀ ਚਾਰਜਿਸ ਕਰਦੇ ਆ ਨਾਲੇ ਉਹ ਚੀਜ਼ ਜਿਹੜੀ ਚੀਜ਼ ਮੈਂਟੇਨੈਂਸ ਉਹਦੀ ਹੁੰਦੀ ਰਹੂਗੀ ਉਨਾ ਹੀ, ਯਾਨੀ ਕਿ ਉਹ ਚੀਜ਼ ਜਿਹੜੀ ਯਾਨੀ ਕਿ ਉਮਰ ਉਹਦੀ ਜਿੱਦਾਂ ਜ਼ਿਆਦਾ ਹੋਏਗੀ ਜਾ ਵੀ ਜਿੱਦਾਂ ਹੁਣ ਜਦੋਂ ਜੇ ਕਿੰਨੇ ਬਿਲਡਿੰਗ ਆ ਕਾਫੀ ਡੈਡੀ ਪੁਰਾਣੀ ਆ ਉਹ ਰਿਪੇਅਰ ਤਾਂ ਕਰਨੀ ਆ। ਜਦੋਂ ਅਸੀਂ ਇੰਡੀਆ ਤੋਂ ਆਏ ਸੀਗੇ ਜੀ ਅਤੇ ਉਦੋਂ ਆਪਣੇ ਇੰਡੀਆ ਦੁਕਾਨਾਂ ਤੋਂ ਫੋਟੋ ਨਹੀਂ ਵੇਚਦੇ ਹੁੰਦੇ ਜੀ ਫਰੇਮ 'ਚ ਜੜੀਆਂ ਹੁੰਦੀਆਂ ਸ਼ੀਸ਼ੇ ਵਿੱਚ, ਹਾਂ ਸ਼ੀਸ਼ੇ ਨਾਲ ਬਣਾਈ ਹੁੰਦੀ ਜੀ, ਤਾਂ ਕਹਿਣਾ ਲੈ ਵੀ ਤਾਜ ਮਹਿਲ ਦੀ ਫੋਟੋ ਲੈ ਕੇ ਜਾਣੀ ਆ, ਆਪਾਂ ਲੈ ਕੇ ਆਉਂਦੇ ਹੁੰਦੇ ਸੀ ਲੈ ਕੇ ਆਉਂਦੇ ਰਹੇ ਆਪਾਂ ਹੈਂ, ਅਤੇ ਸ਼ੋਰ ਹੀ ਇਹੀ ਸੀ ਨਾ ਗੱਲ ਕਰੇ ਜਾਣੀ ਕਿ ਦੇਖੋ ਕੋਈ ਚੀਜ਼ ਚੰਗੀ ਕਰਕੇ ਆਪਾਂ ਲਿਆਉਂਦੇ ਹਾਂ ਘਰਾਂ 'ਚ ਪ੍ਰਕਿਰਤੋਂ ਉਹਦੀ ਆਪਾਂ ਹਿਸਟਰੀ ਸੁਣੀ ਹੋਈ ਸੀ ਨਾ ਤਾਜ ਮਹਿਲ ਦੀ ਕਿ ਬਾਈ ਦੇਖੋ ਸ਼ਾਹ ਜਹਾਨ ਨੇ ਆਪਣੀ ਵਾਇਫ ਦੀ ਖਾਤਰ ਕੀ ਕੁਛ ਕੀਤਾ, 20 ਸਾਲ ਜਾਣੀ ਕਿ ਉਹ ਬਣਦਾ ਰਿਹਾ ਕਿੰਨਾ ਪੈਸਾ ਲਾਇਆ। ਦੇਖੋ ਪੈਸਾ ਕਿੰਨਾ, ਦੇਖੋ ਇਹ ਵੀ ਸੋਚੋ ਵੀ ਪੈਸਾ ਇੰਨਾ ਆਇਆ ਵੀ ਕਿੱਥੋਂ ਆਊਗਾ, ਜਿਹੜੀ ਕਿ ਇਹ ਮਹਾਰਾਜੇ ਉਸ ਸਮੇਂ ਦੇ ਰਾਜੇ ਮਹਾਰਾਜੇ ਸੀਗੇ ਉਹ ਟੈਕਸ ਲਾ ਕੇ ਹੁਣ ਪਤਾ ਨਹੀਂ ਉਹਨਾਂ ਨੇ ਉਸ ਟਾਈਮ ਕੀ ਕੀਤਾ ਹੋਊਗਾ ਜਾਂ ਕੀ ਨਹੀਂ ਕੀਤਾ ਹੋਊਗਾ, ਪਰ ਇੱਦਾਂ ਗੱਲ ਨਿਸ਼ਾਨੀ ਜਿਹੜੀ ਛੱਡ ਗਏ ਉਹ ਜਿਹੜੀ ਬਣਾਈ ਇੰਨੀ ਚੀਜ਼ ਸੋਹਣੀ ਬਣੀ ਅਤੇ ਲੱਖਾਂ ਹੀ ਜਾਂਦੇ ਇੱਥੇ ਲੋਕ ਦੇਖਣ, ਇਹ ਤਾਂ ਹੈ ਰੋਜ਼ ਹਿਸਾਬ ਦੇ ਨਾਲ ਲੱਖਾਂ ਹੀ ਜਾਂਦੇ ਆ ਜੀ, ਇੱਥੋਂ ਆਪਾਂ ਗੋਰੇ ਬਹੁਤ ਬਾਹਰੋਂ ਜਾ ਰਹੇ ਹਾਂ ਇਹ ਚੀਜ਼ ਨੂੰ ਦੇਖਣ ਵਾਸਤੇ ਨਾ। ਸਹੀ ਗੱਲ ਹੈ, ਸਹੀ ਗੱਲ ਹੈ, ਆਪਣੇ ਇੱਥੇ ਗੋਰਿਆਂ ਫਿਲਮ ਕਿੰਨੀ ਡਾਕੂਮੈਂਟਰੀ ਬਣਾਈ ਆ, ਜੌਨ ਲਵਲੀ ਗਈ ਸੀ ਦੇਖ ਲਾ ਉਹਦੇ ਉਹਨੇ ਉਹਨੂੰ ਫਿਲਮ ਬਣਾਈ ਆ, ਕਹਿੰਦੀ ਜਦੋਂ ਅੰਦਰ ਦੇਖਿਆ ਮੈਨੂੰ ਜਦੋਂ ਉਹ ਗੇਟ ਡੋਰ ਹੀ ਖੋਲ੍ਹੀ ਸੀ ਕਹਿੰਦੇ ਮੈਨੂੰ ਸਾਹ ਨਹੀਂ ਆਇਆ ਵੀ ਇੱਦਾਂ ਚੀਜ਼ ਦੇਖ ਕੇ ਵੀ ਕਿੱਦਾਂ ਚੀਜ਼ ਮੂਹਰੇ ਬਣੀ ਆ। ਪਰ ਇਹ ਚੀਜ਼ਾਂ ਚੱਲ ਹੈਗੀਆਂ, ਹਾਂ ਨਿਸ਼ਾਨੀਆਂ ਹੈਗੀਆਂ ਚੀਜ਼ਾਂ ਦੀਆਂ। ਬਿਲਕੁਲ ਜੀ ਬਿਲਕੁਲ, ਕਿਸੇ ਨੇ ਲਿਖਿਆ ਸ਼ੇਰ ਕਹਿੰਦਾ ਤੇਰੇ ਮੇਰੇ ਪਿਆਰ ਦੀ ਵੀ ਐਸੀ ਯਾਦਗਾਰ ਹੋਵੇ, ਤੇਰੇ ਮੇਰੇ ਪਿਆਰ ਦੀ ਵੀ ਐਸੀ ਯਾਦਗਾਰ ਹੋਵੇ, ਚਲੇ ਜਾਣ ਪਿੱਛੋਂ ਸਾਨੂੰ ਚੇਤੇ ਕਰਦਾ ਸੰਸਾਰ ਹੋਵੇ, ਚਲੇ ਜਾਣ ਪਿੱਛੋਂ ਸਾਨੂੰ ਚੇਤੇ ਕਰਦਾ ਸੰਸਾਰ ਹੋਵੇ, ਆ ਆਪਾਂ ਵੀ ਐਸਾ ਇਤਿਹਾਸ ਬਣਾ ਦਈਏ, ਆ ਆਪਾਂ ਵੀ ਐਸਾ ਇਤਿਹਾਸ ਬਣਾ ਦਈਏ, ਜੇ ਇੰਨਾ ਗੂੜਾ ਰਿਸ਼ਤਾ ਅਤੇ ਸੱਚਾ ਦਿਲਦਾਰ ਹੋਵੇ, ਅਤੇ ਸੱਚਾ ਦਿਲਦਾਰ ਹੋਵੇ। ਬਹੁਤ ਬਹੁਤ ਧੰਨਵਾਦ ਜੀ, ਖੋਲ ਲਓ ਜੀ। ਹੈਲੋ ਜੀ, ਜੈਗ ਦੇ ਕਾਲ ਦਾ ਕਿੱਥੋਂ ਬੋਲਦੇ ਜੀ? ਹਾਂਜੀ ਆਪਾਂ ਭਾਜੀ ਬਰਹਮਪਟਨ ਤੋਂ ਬੋਲਦੇ ਹਾਂ, ਆਪਾਂ ਵੀ ਦੱਸਣਾ ਚਾਹੁੰਦੇ ਸੀਗੇ ਵੀ ਸਾਨੂੰ 20 ਸਾਲ ਹੋ ਗਏ ਅਸੀਂ ਨਾ ਗਏ ਸੀਗੇ, ਸਾਡੀ ਬੇਟੀ ਵੀ ਨਾਲ ਸੀਗੀ ਤੇ ਅਸੀਂ ਅੰਦਰ ਵੀ ਜਾ ਚੁੱਕੇ ਸੀ, ਅੰਦਰ ਵੀ ਦੇਖਿਆ ਦੋ ਮਤਲਬ ਪਈਆਂ ਜਿੱਦਾਂ ਨਾ ਉਦਾਸੀ ਜਿਹੀ ਉਹਦਾ ਤਾਂ ਤੇ ਏਦਾਂ ਲੱਗਦਾ ਹੈਗਾ, ਤੇ ਬਾਹਰੋਂ ਬਸੇ ਬਹੁਤ ਸੋਹਣੇ ਲੱਗ ਸੀ, ਅੰਦਰ ਥਾਂ ਏਦਾਂ ਹੀ ਆ ਨਾ ਤੇ ਹਾਂਜੀ ਉਹ ਗਰਮੀ ਬਹੁਤ ਸੀਗੀ, ਪੈਰ ਇੰਨੇ ਜਿਹੜੇ ਪੱਥਰ ਇੰਨੇ ਗਰਮ ਸੀਗੇ ਰੱਖ ਨੀ ਸੀਗੇ ਹੁੰਦੇ ਪੈਰ ਹਾਂਜੀ ਹਾਂਜੀ, ਤੇ ਉਹਦਾ ਦਿਲ ਤਾਂ ਬਹੁਤ ਖੁਸ਼ ਹੁੰਦਾ, ਰੌਣਕ ਵੀ ਬਹੁਤ ਹੁੰਦੀ ਆ, ਬਹੁਤ ਵਧੀਆ ਚੀਜ਼ ਆ, ਤੇ ਮੈਂ ਕਿਹਾ ਆਪਾਂ ਵੀ ਦੱਸ ਦਈਏ ਵੀ ਅਸੀਂ ਵੀ ਗਏ ਸੀਗੇ, ਤੇ ਆਪਾਂ ਉਹ ਵੀ ਦੇਖੀ ਸੀ ਜਿੱਥੇ ਰਾਜੇ ਨੂੰ ਹਨਾ ਮਤਲਬ ਬੰਦ ਕੀਤਾ ਸੀਗਾ, ਸੋ ਇੱਕ ਮੋਰੀ ਜੀ ਬਣਾਈ ਸੀ ਉੱਥੋਂ ਕਹਿੰਦੇ ਸੀ ਉਹ ਦੇਖਦਾ ਹੁੰਦਾ ਸੀ ਤਾਜ ਮਹਿਲ, ਅਸੀਂ ਉਹ ਵੀ ਦੇਖ ਕੇ ਆਏ ਸੀਗੇ। ਹਾਂਜੀ ਲਾਲ ਕਿਲ੍ਹਾ ਕਹਿੰਦੇ ਮੇਰੀ ਬੇਟੀ ਨੇ ਜਿਹੜਾ ਹੁੰਦਾ ਬੈਂਚ ਤੇ ਚੜ੍ਹ ਕੇ ਏਦਾਂ ਨਾ ਫੋਟੋ ਖਿਚਾਈ ਜਿੱਦਾਂ ਵੀ ਤਾਜ ਮਹਿਲ ਹੱਥ ਤੇ ਮਤਲਬ ਰੱਖਿਆ ਹੁੰਦਾ ਹਨਾ, ਤੇ ਹਾਂਜੀ ਹਾਂਜੀ ਤੇ ਬਹੁਤ ਸੋਹਣਾ ਲੱਗਾ, ਵਧੀਆ ਸਾਨੂੰ ਪ੍ਰੋਗਰਾਮ ਕੀਤਾ, ਸਾਨੂੰ ਵੀ ਯਾਦ ਆ ਗਈ ਸਾਰੀ ਬਿਜਲੀ, ਥੈਂਕ ਯੂ ਤੁਹਾਡਾ ਬਹੁਤ ਬਹੁਤ ਆ ਜੀ, ਹੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਮੇਰੇ ਤੋਂ ਕਿਹਾ ਲਾਲ ਕਿਲ੍ਹਾ ਤੋਂ ਮੈਨੂੰ ਪਤਾ ਆਪਣੇ ਦਿੱਲੀ ਹੈ, ਪਰ ਇਹ ਵੀ ਲਾਲ ਰੰਗ 'ਚ ਬਣਾਇਆ ਸੀਗਾ ਹੈ ਨਾ, ਲਾਲ ਰੰਗ ਦਾ ਸਾਈਡ 'ਤੇ ਤਾਂ ਉਹਦਾ ਉਹ ਜਿਹੜੀ ਦਿੱਲੀ ਵਾਲਾ ਉਹ ਤਾਂ ਜੁਦਾ ਹੀ ਹੈ ਨਾ, ਉਹ ਗੱਲ ਹੀ ਭੈਣ ਜੀ ਦਾ ਕਹਿ ਗੱਲ ਸਹੀ, ਉਹ ਥੋੜ੍ਹੀ ਜਗ੍ਹਾ ਛੱਡੀ ਸੀ ਉਹਦੇ ਦੇਖਣ ਵਾਸਤੇ, ਕਹਿੰਦਾ ਮੈਨੂੰ ਇਹ ਚੀਜ਼ਾਂ ਨੇ ਸੁਣੀ ਹੋਈ ਹੈ ਨਹੀਂ ਗੱਲ ਸਹੀ ਹੈ, ਜਿੱਥੇ ਉਹਨੂੰ ਬੰਦ ਕੀਤਾ ਹੋਇਆ ਸੀ ਅਤੇ ਉੱਥੇ ਜਿੱਦਾਂ ਕੋਈ ਬਣਾ ਕੀਤੀ ਹੋਈ ਸੀ
ਉਹ ਇੱਦਾਂ ਹੈਗੀ ਹੈ ਜਾਣੀ ਕਿ ਉਹ ਕਹਿੰਦੇ ਉਹਨੇ ਮੇਰੇ ਖਿਆਲ ਉਹਨੇ ਲੜਕੇ ਨਹੀਂ ਕੀਤਾ ਸੀ ਮੇਰੇ ਖਿਆਲ ਇਹ ਨਹੀਂ ਮੈਨੂੰ ਪਤਾ ਕਹਿ ਨਹੀਂ ਸਕਦਾ ਕੁਝ ਚਲੋ ਕੋਈ ਨਹੀਂ ਉੱਦਾਂ ਗੱਲ ਕਰਦੇ ਗੱਲ ਸਹੀ ਹੈ ਉਹਨੇ ਨਾ ਇੱਕ ਪਾਸੇ ਬਣਾਇਆ ਹੈਗਾ ਤਾਜ ਮਹਿਲ ਦੀ ਸ਼ੈਪ ਦੇ ਨਾਲ ਪਰ ਉਹਦਾ ਕਲਰ ਡਿਫਰੈਂਟ ਸੀ ਪਰ ਇਹ ਚੀਜ਼ਾਂ ਨਹੀਂ ਜਿੱਦਾਂ ਪ੍ਰੋਪਰ ਤਾਜ ਮਹਿਲ ਹੈਗਾ ਹੀ ਜਿਹੜਾ ਇਹਦੇ ਨਾਲ ਸਾਈਡ 'ਤੇ ਬਣਾਇਆ ਸੀ ਤਾਂ ਚਲੋ ਉਹ ਤਾਂ ਇੱਦਾਂ ਸਾਨੂੰ ਹਾਲੇ ਸੀ ਉੱਥੇ ਤਾਂ ਉਹ ਮੌਕੇ 'ਤੇ ਹੈ ਨਹੀਂ ਸੀਗੀ ਪਰ ਜਿੰਨਾ ਕੁ ਸਾਨੂੰ ਪਤਾ ਉਨਾ ਆਪਾਂ ਗੱਲ ਕਰਦੇ ਸੁਣੀਆਂ ਗੱਲਾਂ ਕਰਦੇ ਹਾਂ ਪਰ ਚੀਜ਼ ਸੋਹਣੀ ਹੈ ਦੇਖਣ ਵਾਲੀ ਹੈ ਜਦੋਂ ਭੈਣੀ ਉਹਨੇ ਕਿਹਾ ਆ ਦੇਖਾਂਗੇ ਜਦੋਂ ਮੌਕਾ ਮਿਲ ਗਿਆ ਜਦੋਂ ਤਾਂ ਸਾਨੂੰ ਪਤਾ ਵੀ ਸਾਡੀ ਫੈਮਿਲੀ ਅਗਲੇ ਸਾਲ ਥੋੜ੍ਹੇ ਬਗੀਨੇ ਜਾ ਰਹੇ ਆ ਉਹ ਕਿਉਂ ਉਹਨਾਂ ਦਾ ਸ਼ੌਂਕ ਹੈਗਾ ਵੀ ਤਾਜ ਮਹਿਲ ਦੇਖਣ ਜਾਣਾ ਹੀ ਜਾਣਾ ਸ਼ਾਇਦ ਅਸੀਂ ਵੀ ਚੱਲ ਜਾਈਏ ਬਾਅਦ ਵਿੱਚ ਉਹਨੂੰ ਮਗਰ ਉਹਨਾਂ ਦੇ ਠੀਕ ਆ ਠੀਕ ਤਾਂ ਦੇਖਾਂਗੇ ਕੋਸ਼ਿਸ਼ ਕਰਾਂਗੇ ਵੀ ਉੱਥੇ ਤਾਜ ਮਹਿਲ ਦੇਖਣ ਪਰ ਨਹੀਂ ਦੇਖ ਉੱਦਾਂ ਜਾਣੀ ਕਿ ਵੀ ਅੱਗੇ ਗਏ ਹਾਂ ਨਹੀਂ ਟਾਈਮ ਜਿੱਦਾਂ ਟਾਈਮ ਨਹੀਂ ਲੱਗਾ ਹੁੰਦਾ ਬਾਕੀ ਤੈਨੂੰ ਪਤਾ ਆਪਣੇ ਘਰਾਂ ਦੇ ਉੱਥੇ ਜਦੋਂ ਬਾਹਰ ਜਾਂਦੇ ਹਾਂ ਤੁਹਾਡੇ ਆਪਣੇ ਘਰੇਲੂ ਕੰਮ ਵੀ ਬਹੁਤ ਨਿਕਲ ਆਉਂਦੇ ਆ ਇਹ ਤਾਂ ਹੈ ਹਾਂ ਜਦੋਂ ਇੱਥੋਂ ਤੁਸੀਂ ਜਾਂਦੇ ਹਾਂ ਨਾ ਕਈ ਵਾਰੀ ਇੱਦਾਂ ਤੁਸੀਂ ਤੱਕ ਕੇ ਕੁਛ ਹੋਰ ਜਾਂਦੇ ਹਾਂ ਬਣਦਾ ਕੁਛ ਮੋਰੇ ਹੋਰ ਉੱਥੇ ਬਣਦਾ ਕੁਛ ਹੋਰ ਆ ਜਾ ਕੇ ਚਲੋ ਹਾਂਜੀ ਪਰ ਠੀਕ ਹੈ ਚੀਜ਼ ਦੇਖਣ ਵਾਲੀ ਆ ਦੇਖੋ ਸਾਰੀ ਦੁਨੀਆ ਜਾਂਦੀ ਉੱਥੇ ਦੇਖੋ ਕੋਈ ਮੁਲਕ ਮੇਰਾ ਕਹਿ ਹੈ ਨਹੀਂ ਜਿੱਥੇ ਜਿਹੜੇ ਉੱਥੇ ਨਹੀਂ ਜਾਂਦੇ ਹੋਣਗੇ ਸਹੀ ਗੱਲ ਆ ਸਹੀ ਗੱਲ ਆ ਜਿੱਥੇ ਜਿੱਥੇ ਵੀ ਆਣ ਕੇ ਜਿਹਨੂੰ ਪਤਾ ਨਾ ਭਾਈ ਵੰਡਰ ਜਿਹੜਾ ਹੈਗਾ ਵੰਡਰ ਨਹੀਂ ਵੈਸੇ ਸਮਰਾਜ ਸਿੰਘ ਚੀਜ਼ ਦੇਖਣ ਵਾਲੀ ਵੀ ਹੈ ਜਿੱਦਾਂ ਉਹਦੇ ਆਰਟ ਜੇ ਸਾਨੂੰ ਆਰਟਿਸਟ ਨੇ ਉਹ ਚੀਜ਼ ਪਾਈ ਆ ਨਾ ਜਿੱਦਾਂ ਬਣਾਈ ਆ ਨਹੀਂ ਉਹ ਵੀ ਜਾਣ ਕੇ ਜਿੱਦਾਂ ਹੁਣ ਮੈਂ ਪਹਿਲਾਂ ਗੱਲ ਕਰਦਾ ਭਾਈ ਜਿਹਨੇ ਦੇਖੋ ਡਿਜ਼ਾਇਨ ਕੀਤਾ ਇਸਨੂੰ ਭਾਈ ਕਿੰਨੀ ਜਾਣੀ ਕਿ ਉਹ ਸੋਚ ਵਾਲਾ ਵਧੀਆ ਸੋਚ ਵਾਲਾ ਬੰਦਾ ਹੋਊਗਾ ਜਾਣੀ ਕਿ ਇੱਕ ਦਾ ਕੰਮ ਤਾਂ ਨਹੀਂ ਹੈ ਜਾਣੀ ਕਿ ਕਾਫੀ ਗਰੁੱਪ ਹੀ ਹੈ ਜਿਹਦੇ ਜਦੋਂ ਕਹਿੰਦੇ ਕਹਿੰਦੇ ਬਿਠਾਉਣ ਦੂਜੇ ਪਾਸੇ ਆਉਂਦੇ ਆ ਹੁਣ ਜਦੋਂ ਕਹਿੰਦੇ ਨਹੀਂ ਵੱਡੇ ਵੱਡੇ ਬਿਲਡਿੰਗ ਉੱਥੇ ਵੀ ਕਈ ਦੂਜੇ ਮੁਲਕਾਂ 'ਚ ਇਹ ਚੀਜ਼ਾਂ ਹੈਗੀਆਂ ਪਰ ਤਾਜ ਮਹਿਲ ਦੀ ਸ਼ੇਪ ਨਹੀਂ ਉੱਦਾਂ ਜਿਹੜੀ ਹੋਰ ਹੈਗੇ ਜੀ ਵੈਸੇ ਤੁਹਾਨੂੰ ਪਤਾ ਵੀ ਤਾਜ ਮਹਿਲ 'ਤੇ ਇੱਕ ਇੰਦਰਜੀਤ ਨਿੱਕੂ ਜਿਹੜਾ ਉਹਨੇ ਗਾਣਾ ਵੀ ਬਹੁਤ ਵਧੀਆ ਲਗਾਇਆ ਹੋਇਆ ਚਲੋ ਸੁਣਦੇ ਹਾਂ ਆਪਾਂ ਚਲੋ ਇਹ ਸਨ ਸਾਡੇ ਇੰਦਰਜੀਤ ਨਿੱਕੂ ਜੀ ਜਿਨ੍ਹਾਂ ਨੇ ਜਾਣੀ ਕਿ ਤਾਜ ਮਹਿਲ 'ਤੇ ਬਹੁਤ ਵਧੀਆ ਗੀਤ ਸੁਣਾਇਆ ਅਤੇ ਕਿੰਨਾ ਪਿਆਰਾ ਸੋਹਣੀ ਗੱਲਾਂ ਕੀਤੀਆਂ ਬਹੁਤ ਸੋਹਣਾ ਗਾਇਆ ਹੋਇਆ ਨਾ ਸੋਹਣਾ ਗਾਇਆ ਬਹੁਤ ਹੀ ਨਾਈਸ ਗਾਇਆ ਹੋਇਆ ਕਹਿੰਦੇ ਕਿਹੜੇ ਵਾਸਤੇ ਗਾ ਹਾਂ ਚਲੋ ਵੈਸੇ ਵੀ ਹੁਣ ਆਪਣਾ ਜੋ ਟਾਈਮ ਹੈ ਉਹ ਤਕਰੀਬਨ 2 ਮਿੰਟ ਤੋਂ ਵੀ ਥੋੜ੍ਹਾ ਹੀ ਰਹਿ ਗਿਆ ਫਿਰ ਅਤੇ ਹੁਣ ਸ਼ਾਇਦ ਆਪਾਂ ਕੋਈ ਕੋਲ ਵਗੈਰਾ ਨਹੀਂ ਲਵਾਂਗੇ ਤੋ ਇਸ ਦੇ ਨਾਲ ਹੀ ਇੱਕ ਵਾਰੀ ਜ਼ਰੂਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਜੋ ਕੰਛੀ ਟੀ ਵੀ ਦੇ ਵਿਹੜੇ 'ਚ ਅਸੀਂ ਲੈ ਕੇ ਆਈਦਾ ਹੈ ਪ੍ਰੋਗਰਾਮ ਉਹ ਸਾਡੇ ਆਪ ਦੇ ਹੀ ਵਿਚਾਰ ਹੁੰਦੇ ਨੇ ਉਸ ਦੇ ਵਿੱਚ ਕੰਛੀ ਟੀ ਵੀ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ ਦਿਲ ਦੀਆਂ ਗਹਿਰਾਈਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਸਾਰੇ ਸਰੋਤਿਆਂ ਦਾ ਜਿਨ੍ਹਾਂ ਨੇ ਅੱਜ ਦਰਸ਼ਕਾਂ ਨੇ ਕੋਲ ਕੀਤੇ ਸੁਣਾਇਆ ਤਾਜ ਮਹਿਲ ਬਾਰੇ ਉਹਨਾਂ ਦੀ ਸਟੋਰੀਆਂ ਸੁਣਾਈਆਂ ਅਤੇ ਬਹੁਤ ਵਧੀਆ ਲੱਗਾ ਜੀ ਅਤੇ ਇਸੇ ਤਰ੍ਹਾਂ ਹੀ ਫਿਰ ਆਪਾਂ ਆਉਂਦੇ ਜਾਂਦੇ ਰਹਾਂਗੇ ਅਗਲੇ ਹਫ਼ਤੇ ਤੱਕ ਅਤੇ ਹੁਣ 1:18 ਸੈਕਿੰਡ ਰਹਿ ਗਏ ਨੇ ਅਖੀਰ ਦੇ ਵਿੱਚ ਮੈਂ ਜਿਸ ਤਰ੍ਹਾਂ ਕਹਿੰਦਾ ਹੁੰਦਾ ਲੈ ਯਾਰ ਹਵਾਲੇ ਰੱਬ ਦੇ ਲੈ ਯਾਰ ਹਵਾਲੇ ਰੱਬ ਦੇ ਹੋ ਮੇਲੇ 4 ਦਿਨਾਂ ਦੇ ਮੇਲੇ 4 ਦਿਨਾਂ ਦੇ ਜਿਸ ਦਿਨ ਸਤਿਗੁਰੂ ਫਿਰ ਕਿਤੇ ਚਾਹਿਆ ਉਸ ਦਿਨ ਫਿਰ ਮਿਲਾਂਗੇ ਉਸ ਦਿਨ ਫਿਰ ਮਿਲਾਂਗੇ ਅਸੀਂ ਤੁਹਾਨੂੰ ਹੁਣ ਫਿਰ ਮਿਲਾਂਗੇ ਤੋ ਇਹਦੇ ਨਾਲ ਹੀ ਸਾਡੇ ਅੱਜ ਦੇ ਤਾਜ ਮਹਿਲ ਪ੍ਰੋਗਰਾਮ ਦੀ ਸਮਾਪਤੀ ਹੈ ਅਤੇ ਅਗਲੇ ਹਫ਼ਤੇ ਫਿਰ ਇਸੇ ਹੀ ਤਰ੍ਹਾਂ ਕਿਸੇ ਵੱਖਰੇ ਵਿਸ਼ੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ ਅਖੀਰ ਵਿੱਚ ਮੇਰੇ ਵੱਲੋਂ ਜਾਣੀ ਰੂਪ ਸਮਰਾਏ ਔਰ ਮੇਰੇ ਵੀਰ ਬਲਵੀਰ ਕੈਂਹ ਜੀ ਔਰ ਸਾਡੇ ਵੀਰ ਵਿਜੇ ਮੋਮੀ ਜੀ ਮੈਨੀ ਜੀ ਔਰ ਕਾਂਛੀ ਟੀ ਵੀ ਦੀ ਮੈਨੇਜਮੈਂਟ ਸਾਡੇ ਸਾਰਿਆਂ ਵੱਲੋਂ ਹੀ ਦੇਖਣ ਵਾਲਿਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ